उस गड्डी ते गए सीगे किसे घूमण गए किसे मिलण गए है ते वो गड्डी च हादसा वापर गया जी गड्डी कंट्रोल बाहर हो गई बड़ी खुशी सी परिवार भी आऊगा मकान बनी जांदा पर दिल दिया दिल च रह गया परिवार से बहुत वड्डा भाणा वापर गया जंप वगैरह सीगा उत्थे जंप तो गड्डी मतलब स्पीड ज्यादा सी जंप करने पलटियां खाई गड्डियां बच्चा भी तुसां मिल जाए असीं टिकटां कटा दिंदे आ कहिंदा सी कि अपनी सर कर्जा बहुत आ डैडी कर्जा लो ना कर्जा चुक के गया रोजी रोटी कमाउण गए नौजवान की सड़क हादसे च होई मौत 14 साल पहला स्टडी वीजे ते गया सी ऑस्ट्रेलिया मां प्यो दा इकलौता पुत्र सी सुखदीप सिंह पीड़ित परिवार ने सरकारां नूं पाई चार मोगा जिला दे विधानसभा हलका धर्मकोट दे पिंड ततारियां दा रहण वाला 34 साला सुखदीप सिंह जो कि ऑस्ट्रेलिया गया होया सी ते ऑस्ट्रेलिया तो मंदभागी खबर सामने आउंदी है कि सड़क हादसे दे विच सुखदीप सिंह दी मौत हो गई है जिस तो बाद पूरे पिंड दे विच मातम दा माहौल बन गया सुखदीप सिंह करीब 14 साल पहला स्टडी वीजे ते ऑस्ट्रेलिया दे मेलबोर्न विच व्याह करवा के गया सी अते करीब 14 साल बाद फरवरी दे विच उसने वापस आना सी क्योंकि सुखदीप सिंह दे पिता ने उस दे लई नवा घर बनाया सी जिसका कि मुहूर्त फरवरी दे विच होना सी ते फरवरी दे विच ही सुखदीप सिंह ने भारत वापस आना सी पर रब नूं शायद कुछ होर ही मंजूर सी अपने माँ प्यो का इकलौता पुत्र सी सुखदीप सिंह जो कि हमेशा दे लई उन्हां नूं छड़ के प्रभु दे चरणां दे विच चला गया इस दे चलदियां पीड़ित परिवार का रो रो के बुरा हाल है ते पीड़ित परिवार ने सरकारां नूं झाड़ पाई है कि जेकर सरकारां देश दे विच ही बच्चों के लिए कुछ कारण तां कोई भी बच्चा विदेश वल ना जाए सो गलबात करदियां पीड़ित परिवार अते होरनां दा की कहना है बस ही पाना माड़ा समा आ गया जी ऑस्ट्रेलिया सी बेटा अपना सुखदीप सिंह मेरे बेटे का नाम बस ही गड्डी किसी मुंडा कोई रहिंदा सी उत्थे नाल ते उन्हें गड्डी नवी लई सी उस गड्डी ते गए सीगे किसी घूमण गए किसी मिलण गए है ते वो गड्डी च हादसा वापर गया जी गड्डी कंट्रोल बाहर हो गई मतलब कोई जंप वगैरह सीगा उत्थे जंप तो गड्डी मतलब स्पीड ज्यादा सी जंप करन नाल पलटियां खाई गड्डियां पलटियां गड्डी खा गई है पलटियां खाने के नाल मेरे बेटे की मौत उत्थे हो गई जी थाई मौत हो गई परिवार सारा नाल सीगा ते कौन कौन सी परिवार दे विच नाल मेरा अपना जी मेरे बेटे दे बेटी सी वड्डी बेटा छोटा सीगा पत्नी उन्हां नाल बैठी सी नौ मेरी नाल सी उन्हां दे हां जी पोता पोती सी ते नौ सी मेरी बेटा सी मेरा एक जिहड़े मुंडे ने गड्डी नवीं लई सी वह मुंडा नाल बैठा सीगा ते चलो परमात्मा मेहर दे नाल मेरा सारा परिवार बाकी ठीक है वह मुंडा भी ठीक है जिन्हें गड्डी लई सी ते बेटे मेरी थाई मौत हो गई जी कदों गया सीगा जी किवें गया सी उत्थे ऑस्ट्रेलिया भाई यह 2009 च गया सी स्टार्टिंग च ते चलो मेहनत की बेटे ने सब तो कोई पैसे नहीं मंगाए पहला ही पैसे ला के ते चाके पैसे मतलब करजा पट जो चक के तोड़ता तो बेटे मेरे ने इन्नी मेहनत की सब फीसा भरिया आप ही उस तो बाद कोई पैसा नहीं मंगाया उस तो बाद मतलब जो पक्का होया फिर कुछ पैसे मंगाए सके फिर कुछ करजा चक्या पिंड चो किसी उतो फड़ो उतो फड़ तो फिर करजा चक्या चलो पैसे सिर हो गए फिर बेटे 15 ही बेटा पक्का हो गया जी 15 ही बेटा पक्का हो गया मुड़ के कहना मैं मिलना आऊँगा मैं क्या बेटा जे तेरे को पैसे नहीं है टिकट थोड़ा मैं लै देना टिकट थोड़ा मैं लै देना भी मिलना जो कहिंदा नहीं डैडी अगे सर करजा बहुत अपने करजा होर चढ़ाऊंगे मैं सैट हो के आऊँगा मैं पुत सैट तो चलो सारी जिंदगी हो ही जाना है एक बार मिल जा के नहीं डैडी कोई ना तुम
ਟੈਨਸ਼ਨ ਨਾ ਕਹਿੰਦਾ ਲਿਆ ਕਰੋ ਮੈਂ ਜ਼ਰੂਰ ਆਊਂਗਾ ਮਤਲਬ ਕਿ ਉਹਨੂੰ ਜ਼ਿਆਦਾ ਕਰਜ਼ਾ ਲਾਉਣ ਦੀ ਟੈਨਸ਼ਨ ਸੀ ਕਰਜ਼ਾ ਲਾਉਣ ਟੈਨਸ਼ਨ ਸੀ ਅਤੇ ਆਪਦਾ ਫਿਊਚਰ ਬਣਾਉਣ ਟੈਨਸ਼ਨ ਸੀ ਵੀ ਮੈਂ ਡੈਡੀ ਕੁਛ ਬਣਾ ਲਵਾਂ ਉਮਰਾਂ ਆਹੀ ਕਹਿੰਦਾ ਹੁੰਦੀਆਂ ਕਮਾਈ ਕਰਨ ਦੀਆਂ ਉਮਰਾਂ ਬੇਟੇ ਦੀ ਸੋਹਣੀ ਸੋਚ ਸੀਗੀ ਕਹਿੰਦਾ ਆਹੀ ਉਮਰਾਂ ਹੁੰਦੀਆਂ ਮਿਹਨਤ ਕਰਨ ਦੀਆਂ ਅਤੇ ਕਮਾਈ ਕਰ ਲਵਾਂ ਮੈਂ ਜਿੰਨਾ ਕੁਛ ਤੁਸੀਂ ਮੈਨੂੰ ਮੇਰੇ 'ਤੇ ਪੈਸਾ ਲਾਇਆ ਪੈਸਾ ਮੋੜ ਦੇਵਾਂ ਮੈਂ ਫਿਰ ਆ ਜੂੰਗਾ ਮਿਲਣ ਨੂੰ ਆਹ ਸੋਚ ਸੀ ਬੇਟੇ ਸੀ ਉਹਨੇ ਕੋਈ ਬਣਾਇਆ ਸੀ ਪ੍ਰੋਗਰਾਮ ਆਉਣ ਦਾ ਹਾਂਜੀ ਹੁਣ ਕਹਿ ਰਿਹਾ ਸੀ ਮੈਂ ਮਤਲਬ ਫਰਵਰੀ 'ਚ ਆਊਂਗਾ ਅਸੀਂ ਉਸੇ ਖੁਸ਼ੀ 'ਚ ਆਹ ਘਰ ਪਾਉਣ ਲੱਗੇ ਹੋਏ ਸੀਗੇ ਵੀ ਚਲੋ ਬੇਟਾ ਆਊਗਾ ਪਰਿਵਾਰ ਸਮੇਤ ਆਊਗਾ ਅਤੇ ਖੁਸ਼ੀਆਂ ਹੋਣਗੀਆਂ ਬਈ ਕਰਜ਼ਾ ਲਾ ਕੇ ਤਿਆਰ ਰਿਹਾ ਸੀ ਹਾਂਜੀ ਕਰਜ਼ਾ ਲਾ ਕੇ ਆ ਰਿਹਾ ਸੀ ਹੁਣ ਤਾਂ ਜੀ ਮਿਹਨਤਾਂ ਬੇਟੇ ਨੇ ਇੰਨੇ ਕੀਤੀਆਂ ਕਰਜ਼ਾ ਸਾਰਾ ਲਾ ਕੇ ਸਟੈਂਡ ਹੋ ਗਿਆ ਸੀ ਆਪ ਵੀ ਆਪਦਾ ਕੰਮ ਕਰ ਬਹੁਤ ਸੋਹਣਾ ਕੰਮ ਕਰ ਚਲਾ ਲਿਆ ਉਹਨੇ ਆਪਦਾ ਸੈੱਟ ਸੀਗਾ ਹੁਣ 14 ਸਾਲ ਗਏ ਨੂੰ ਹੋਈ 14 ਸਾਲ 14 ਸਾਲ ਇੱਕ ਵੀਰਾਂ ਮਿਲਣ ਨਹੀਂ ਆਇਆ ਜੀ 14 ਸਾਲ ਗਏ ਨੂੰ ਜਿੱਦਾਂ ਹੁਣ ਇਸ ਵੇਲੇ ਕਾਫੀ ਹਾਦਸੇ ਆਪਾਂ ਸੁਣਦੇ ਹੈਗੇ ਆ ਜੀ ਹਾਂਜੀ ਬੱਚੇ ਬਾਹਰ ਜਾਂਦੇ ਹੈਗੇ ਆ ਹਾਂਜੀ ਦੋ ਜੇ ਆਪਾਂ ਮੋਗੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ 2-3 ਦਿਨ ਪਹਿਲਾਂ ਇੱਕ ਹੋਰ 2 ਹਾਦਸੇ ਹੋਏ ਆ ਹਾਂਜੀ ਸੁਣੇ ਹਾਦਸੇ ਹੋਏ ਕੀ ਲੱਗਦਾ ਆਪਾਂ ਨੂੰ ਜੀ ਮਤਲਬ ਕਿ ਬੱਚਿਆਂ ਨੂੰ ਬਾਹਰ ਵੀ ਭੇਜਦੇ ਹਾਂ ਇਕੱਲਾ ਇਕੱਲਾ ਤੁਹਾਡਾ ਪੋਤਾ ਜਿਵੇਂ ਤੁਸੀਂ ਦੱਸਦੇ ਦੇਖੋ ਜੀ ਹਰ ਇੱਕ ਮਾਂ ਪਿਓ ਦੀ ਇੱਛਾ ਹੁੰਦੀ ਆ ਕਿ ਮੇਰੀ ਔਲਾਦ ਸੁਖੀ ਵਸੇ ਪੜ੍ਹਾਈਆਂ ਕਰਾਉਣੀਆਂ ਆਪਾਂ ਕਰਜ਼ੇ ਚੱਕ ਚੱਕ ਕੇ ਪੜ੍ਹਾਈਆਂ ਕਰਾਉਂਦੇ ਹਾਂ ਅਤੇ ਮੇਰੇ ਔਲਾਦ ਬੇਟਾ ਬੇਟੀ ਸੁਖੀ ਰਹਿਣ ਅਤੇ ਇੱਥੇ ਕੀਤਾ ਕੀ ਜਾਵੇ ਪੜ੍ਹਾਈ ਕਰਾ ਕੇ ਕੀ ਕਰਾਂਗੇ BA MA ਕਰਾ ਲਓ ਕੁਛ ਕਰਾ ਲਓ ਡਿਗਰੀਆਂ ਲੈ ਲਓ ਨੌਕਰੀ ਕੋਈ ਮਿਲਦੀ ਨਹੀਂ ਇਸ ਮਜਬੂਰੀ ਦੇ ਵਿੱਚ ਆਪਾਂ ਧੀਆਂ ਪੁੱਤਾਂ ਨੂੰ ਬਾਹਰ ਤੋਰਦੇ ਹਾਂ ਅਤੇ ਜੇ ਸਰਕਾਰਾਂ ਕੁਛ ਕਰਨ ਦੇਸ਼ ਆਪਣਾ ਤਾਂ ਉੱਠੇ ਸਰਕਾਰਾਂ ਕੁਛ ਕਰਨ ਅਤੇ ਆਪਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ ਜੀ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈਗਾ ਜੀ ਬੇਟਾ ਹੀ ਸੀ ਮੇਰਾ ਇਕੱਲਾ ਜੀ ਇਹ ਇੱਕੋ ਬੇਟਾ ਹਾਂਜੀ ਬੇਟਾ ਸੀ ਇਕੱਲਾ ਮੇਰਾ ਇਹ ਕੀ ਮੈਸੇਜ ਦੇਣਾ ਚਾਹੁੰਦਾ ਬਸ ਮੈਸੇਜ ਇਹੀ ਹੈ ਜੀ ਸਰਕਾਰਾਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਜੀ ਕਿ ਕੁਛ ਆਪਣਾ ਦੇਸ਼ ਵੀ ਇਹੋ ਜਿਹਾ ਬਣਾਓ ਬਾਹਰ ਜਿਵੇਂ ਲੋਕ ਜਾ ਰਹੇ ਆ ਬਾਹਰ ਜਾਣ ਦੀ ਲੋੜ ਨਾ ਪਵੇ ਅਤੇ ਆਪਣੇ ਪੜ੍ਹ ਲਿਖ ਕੇ ਬੱਚਿਆਂ ਨੂੰ ਨੌਕਰੀਆਂ ਮਿਲਣ ਇੱਥੇ ਸਾਨੂੰ ਕੀ ਲੋੜ ਆ ਬਾਹਰ ਜਾਣ ਦੀ ਹੁਣ ਦੇਖ ਲਓ ਸਾਡੇ ਬੇਟੇ ਦੀ ਮੌਤ ਹੋ ਗਈ ਅਸੀਂ ਇੱਥੇ ਬੈਠੇ ਹਾਂ ਇੱਥੇ ਹੁੰਦਾ ਤਾਂ ਅਸੀਂ ਕੋਲ ਜਾਂਦੇ ਉਹਦੇ ਇੱਕ ਸੈਕਿੰਡ ਦਾ ਰੁਕਦੇ ਅਸੀਂ ਇੱਕ ਸੈਕਿੰਡ ਦਾ ਰੁਕਦੇ ਹੁਣ ਦੂਰ ਬੈਠੇ ਹਾਂ ਹੁਣ ਕਦੋਂ ਵੀਜ਼ਾ ਮਿਲਦਾ ਕਦੋਂ ਜਾਂਦੇ ਹਾਂ ਅਤੇ ਇਸ ਕਰਕੇ ਇਹ ਚਾਹੁੰਦੇ ਅਸੀਂ ਵੀ ਸਰਕਾਰਾਂ ਆਪਣੇ ਦੇਸ਼ 'ਚ ਕੁਛ ਕਰਨ ਨੌਕਰੀਆਂ ਮਿਲਣ ਬੱਚਿਆਂ ਨੂੰ ਨੌਕਰੀਆਂ ਮਿਲਣ ਅਤੇ ਘਰੋਂ ਬੇਘਰ ਨਾ ਹੋਣਾ ਪਵੇ ਬੱਚੇ ਆਪਣੇ ਇੱਥੇ ਸੈੱਟ ਰਹਿਣ ਕੋਈ ਬੜਾ ਭਾਣਾ ਵਰਤਿਆ ਗਿਆ ਸੁਖਦੀਪ ਆਪਾਂ ਨੂੰ ਛੱਡ ਕੇ ਚਲਾ ਗਿਆ ਹੱਥਾਂ ਨਾਲ ਪਾਲਿਆ ਵਿਆਹਿਆ ਗੱਲ ਬਸ ਪਲ ਪਲ ਦੀ ਯਾਦ ਆਉਂਦੀ ਆ ਜਦੋਂ ਛੋਟੇ ਹੁੰਦੇ ਤੋਂ ਲਾ ਕੇ ਆਖਰੀ ਟਾਈਮ ਤੱਕ ਮੈਨੂੰ ਪਲ ਪਲ ਉਹਦੀ ਯਾਦ ਆਉਂਦੀ ਆ ਵੀ ਮੈਨੂੰ ਇਹ ਨਹੀਂ ਪਤਾ ਵੀ ਇਹਦੀ ਜ਼ਿੰਦਗੀ ਇੰਨੀ ਕੀ ਆ ਬੜਾ ਛੋਟਾ ਹੁੰਦਾ ਵੀ ਹੁੰਦੜੇਲ ਸੀ ਬੜਾ ਵੱਡਾ ਲੱਗਦਾ ਸੀਗਾ ਆਮ ਬੱਚਿਆਂ ਨੂੰ ਐਂ ਲੱਗਦਾ ਸੀਗਾ ਵੀ 5-7 ਜਾਂ 64 ਸਾਲਾਂ ਦਾ ਸੀ 8-7 ਸਾਲ ਦੇ ਬੱਚੇ ਵਰਗਾ ਸੀ ਪੜ੍ਹ ਵੀ ਗਿਆ ਬੈਂਡ ਵੀ ਲੈ ਲਏ 20 ਸਾਲ ਦਾ ਮੈਂ ਵਿਆਹ ਵੀ 10 ਦਿਨਾਂ 'ਚ ਮੈਂ ਵਿਆਹ ਵੀ ਕਰ ਲਿਆ ਵਿਆਹ ਵੀ ਦਿੱਤਾ ਬਾਹਰ ਵੀ ਚਲਿਆ ਗਿਆ ਬਾਹਰ ਜਾ ਕੇ ਵੀ ਸਾਡਾ ਮਨ ਇੱਕੋ ਇੱਕ ਬੱਚਾ ਸੀ ਬਾਹਰ ਤੋਰ ਕੇ ਸਾਡਾ ਦਿਲ ਨਹੀਂ ਸਿਰਫ 3 ਸਾਲ ਹੋਏ ਸੀ ਅਸੀਂ ਕਿਹਾ ਸੀ ਵੀ ਕਿਹਾ ਡੈਡੀ ਨੇ ਕਿਹਾ ਮੈਂ ਤੇਰੀਆਂ ਟਿਕਟਾਂ ਕਰਾ ਦੇ ਸਕਦੀ ਮੈਂ ਬਹੁਤ ਉਧਰਿਆ ਪਿਆ ਸੀ ਤੂੰ ਮਿਲ ਜਾਣ ਕੇ ਕਹਿੰਦਾ ਡੈਡੀ ਨਹੀਂ ਮੈਂ ਨਹੀਂ ਆ ਸਕਦੀ ਮੈਂ ਆਊਂਗਾ ਟਿਕਟਾਂ 'ਤੇ ਪੈਸੇ ਲਾਉਂਗੇ ਮੇਰਾ ਖਰਚਾ ਵੀ ਚੱਕੋਗੇ ਸਕੂਲ ਦੀਆਂ ਫੀਸਾਂ ਵੀ ਭਰੋਗੇ ਡੈਡੀ ਅੱਗੇ ਪੈਸੇ ਬਹੁਤ ਸੈਰ ਆਪਾਂ ਕਰਜ਼ਾ ਲਾਉਣਾ ਵੀ ਮੈਂ ਮਿਹਨਤ ਕਰਨੀ ਮੈਂ ਇੱਥੇ ਵੀ ਕੁਛ ਬਣਾਉਣਾ ਮੈਂ ਇੱਥੇ ਵੀ ਤੁਹਾਡੇ ਕੋਲ ਵੀ ਕੁਛ ਬਣਾਉਣਾ ਮੈਂ ਨਹੀਂ ਅਸੀਂ ਚਲੋ ਬੜਾ ਇਸ ਮਨ ਨੂੰ ਸਮਝਾਏ ਬੱਚਾ ਲੈ ਕੇ ਮਿਹਨਤ ਵਾਲੇ ਪਾਸੇ ਜਾਂਦਾ ਇਹ ਨਹੀਂ ਕਹਿੰਦਾ ਵੀ ਟਿਕਟਾਂ ਕਟਾਓ ਮੈਂ ਫਟਾਫਟ ਆ ਜਾਂ ਸਾਨੂੰ ਜਵਾਬ ਦੇ ਦਿੱਤਾ ਵਧੀਆ ਪੜ੍ਹਾਈ ਕੀਤੀ ਪੱਕਾ ਵੀ ਹੋ ਗਿਆ ਮੈਨੂੰ ਵੀ ਬੁਲਾਇਆ ਪਹਿਲਾਂ ਡੈਡੀ ਨੂੰ ਜਵਾਬ ਦਿੱਤਾ ਉਦੋਂ ਬਾਅਦ 'ਚ ਮੰਮੀ ਚੱਲ ਤੁਹਾਨੂੰ ਬੁਲਾ ਲੈਂਦਾ ਮੇਰੇ ਡੈਡੀ ਦੀ ਫਾਈਲ ਲਈ ਉਹਨਾਂ ਨਾ ਵੀਜ਼ਾ ਮਿਲਿਆ ਮੈਨੂੰ ਬੁਲਾਇਆ ਵੀਜ਼ਾ ਮਿਲ ਗਿਆ ਮੈਂ ਚਲੀ ਗਈ ਬੜੇ ਉਹਦੇ ਚੋਜ ਵੇਖੇ ਆਈ ਬਹੁਤ ਖੁਸ਼ ਉਹਦਾ ਵੇਖਿਆ ਹੀ ਰਿਹਾ ਕਿ 3 ਮਹੀਨੇ ਪੋਤੀ ਨਾਲ ਉੱਥੇ ਮਿਲ ਕੇ ਆਈ ਬੱਚਿਆਂ ਨੂੰ ਬਾਅਦ 'ਚ ਪੱਕਾ ਹੋਇਆ ਪੱਕਾ ਹੋ ਕੇ ਬਾਅਦ 'ਚ ਗੱਡੀਆਂ ਵੀ ਪਾ ਲਈਆਂ 2 ਬੱਚੇ ਵੀ ਹੋ ਗਏ ਛੋਟੀ ਉਮਰ 'ਚ ਸਾਰਾ ਕੁਛ ਹੀ ਕਰਕੇ ਦਿਖਾ ਗਿਆ ਇੱਡਾ ਕਾਰੋਬਾਰ ਵੀ ਵੱਢ ਗਿਆ
ਆ ਜਿਹੜੀ ਦੁੱਖਰੀ ਘੜੀ ਹੈਗੀ ਸਾਡੀ ਭੁੱਲਣ ਯੋਗ ਨਹੀਂ ਵੀ ਇਹਨੇ ਕਰਜ਼ਾ ਚੱਕ ਕੇ ਕਹਿੰਦੇ ਗਿਆ ਸੀਗਾ ਕਰਜ਼ਾ ਬਸ ਇਸੇ ਕਰਕੇ ਅਸੀਂ ਉੱਧਰ ਹੀ ਸੀ ਵੀ ਤੂੰ ਮਿਲ ਜਾ ਇਕੱਲਾ ਹੀ ਇਕੱਲਾ ਬੱਚਾ ਵੀ ਤੁਸੀਂ ਮਿਲ ਜਾਓ ਅਸੀਂ ਟਿਕਟਾਂ ਕਟਾ ਦਿੰਦੇ ਹਾਂ ਕਹਿੰਦੇ ਸੀ ਕਿ ਆਪਣੀ ਸਰ ਕਰਜ਼ਾ ਬਹੁਤ ਆ ਡੈਡੀ ਕਰਜ਼ਾ ਲਓ ਨਾ ਕਰਜ਼ਾ ਚੁੱਕ ਕੇ ਗਿਆ ਮੈਂ ਜਦੋਂ ਪੱਕਾ ਹੋ ਗਿਆ ਮੈਂ ਪੱਕਾ ਹੋ ਕੇ ਆਊਂਗਾ ਕਰਜ਼ਾ ਲਾ ਦੂੰਗਾ ਫਿਰ ਮੈਂ ਆ ਕੇ ਆਪਦੇ ਰੀਝ ਪੂਰੀ ਕਰ ਤੁਹਾਨੂੰ ਮਿਲਣ ਆਊਂਗਾ ਜ਼ਰੂਰ ਪਰ ਉਹ ਇਸੇ ਕੰਮ 'ਚ ਰੁੱਝ ਗਿਆ ਗੱਡੀਆਂ 'ਚ ਪੈ ਗਿਆ ਉਹਨੇ ਆਪਦੇ ਕਾਰੋਬਾਰ ਬਹੁਤ ਵੱਡੇ ਵੱਡਲੇ 14 ਸਾਲ ਮਿਲਣ ਨਹੀਂ ਆਇਆ ਬਸ ਆਪਦੇ ਕੰਮਾਂ 'ਚ ਹੀ ਰੁੱਝਿਆ ਜੇ ਕਹਿਣਾ ਆ ਜਾ ਡੈਡੀ ਮੇਰਾ ਕੰਮ ਬਹੁਤ ਖਰਾਬ ਹੋਊ ਮਤਲਬ ਕਿ ਉਹਨੂੰ ਇੱਧਰਲੀ ਚਿੰਤਾ ਸੀਗੀ ਵੀ ਮੈਂ ਡੈਡੀ ਦੇ ਸਿਰ ਜਿਹੜਾ ਕਰਜ਼ਾ ਤੇਰਾ ਲਾਉਣਾ ਬਸ ਇਸੇ ਚੀਜ਼ ਉਹਨੇ ਜਾਣੀ ਨਾ ਤਾਂ ਬੱਚੇ 'ਚ ਖੇਡ ਕੇ ਵੇਖਿਆ ਅਤੇ ਨਾ ਉਹਨੇ ਉੱਥੇ ਵੀ ਕੋਈ ਇਸ ਤਰ੍ਹਾਂ ਬੱਚਿਆਂ ਨੂੰ ਕਰਕੇ ਵੇਖਿਆ ਉਹਨੂੰ ਕਰ ਐਂ ਸੀ ਵੀ ਕੰਮ ਹੀ ਕਰਨ ਲੱਗਿਆ ਕੰਮ 'ਚ ਹੀ ਰੁੱਝ ਗਿਆ ਕਾਰੋਬਾਰਾਂ 'ਚ ਰੁੱਝ ਗਿਆ ਵੀ ਜਾਣੀ ਉਹਨੇ ਪਿੱਛੇ ਨੂੰ ਆਉਣ ਨੂੰ ਹਜੇ ਤਾਂ ਕੀਤੀ ਨਹੀਂ ਸੀ ਕਿੰਨਾ ਕਰਜ਼ਾ ਉਦੋਂ ਚੱਕਿਆ ਸੀ ਇਹਨੇ ਜਦੋਂ ਗਿਆ ਸੀ ਜੀ ਉਦੋਂ ਸਾਡੇ 13 ਲੱਖ ਰੁਪਏ 13 ਲੱਖ ਸੀ ਕਰਜ਼ਾ ਜਦੋਂ 2009 'ਚ ਇਹ ਗਿਆ 13 ਲੱਖ ਕਰਜ਼ਾ ਚੱਕੇ ਹਾਂ ਅਤੇ ਵਧੀਆ ਨੇ ਉੱਥੇ ਵੀ ਸਾਥੋਂ ਇਹ ਕੋਈ ਫੀਸ ਨਹੀਂ ਭਰਾਈ ਆਪਦਾ ਕਮਾ ਕੇ ਫੀਸਾਂ ਭਰੀ ਸਕੂਲ ਦੀਆਂ ਗਿਆ ਆਪਦਾ ਵਧੀਆ ਘਰ ਕਾਰੋਬਾਰ ਆਪਦਾ ਜੇ ਸਾਥੋਂ ਕੁਛ ਨਹੀਂ ਉਦੋਂ ਬਾਅਦ 'ਚ ਗੱਡੀਆਂ ਪਾਈਆਂ ਉਦੋਂ ਫਿਰ ਸਾਥੋਂ ਪੈਸੇ ਮੰਗਾਏ ਫਿਰ ਆਪ ਗੱਡੀਆਂ ਦਾ ਕੰਮ ਵਧਾਇਆ ਫਿਰ ਜਾਣੀ ਕਰਜ਼ੇ 'ਚ ਹੀ ਹੋ ਗਏ ਵੀ ਮੈਂ ਕਰਜ਼ਾ ਲਾਹਵਾਂ ਸੈੱਟ ਹੋਵਾਂ ਹੁਣ ਵਧੀਆ ਆਪਦਾ ਕਾਰੋਬਾਰ ਸੈੱਟ ਸੀ ਅਸੀਂ ਇੱਥੇ ਮਕਾਨ ਬਣਾਉਣ ਲੱਗ ਗਏ ਹੁਣ ਉਹਨੇ ਆਉਣਾ ਬਸ ਇਸ ਤਰ੍ਹਾਂ ਪਤਾ ਲੱਗਿਆ ਵੀ ਐਕਸੀਡੈਂਟ ਹੋ ਗਿਆ ਬਾਅਦ 'ਚ ਪਤਾ ਲੱਗਿਆ ਵੀ ਗੱਡੀ ਜਾਂ ਪਲਟੀ ਆ ਕਿਸ ਤਰ੍ਹਾਂ 4 ਜਣੇ ਬਚ ਗਏ ਇਹਦੇ ਵੀ ਪਤਾ ਨਹੀਂ ਕਿੱਥੇ ਸੱਟ ਲੱਗੀ ਕਿਵੇਂ ਨਹੀਂ ਇੱਕਦਮ ਤਾਂ ਜਦੋਂ ਅਸੀਂ ਖਬਰ ਸੁਣੀ ਸਾਨੂੰ ਇਹ ਸੀ ਚੱਲ ਐਕਸੀਡੈਂਟ ਹੋਏ ਸੱਟ ਫੇਟ ਹੋਊਗੀ ਪਰ ਬਾਅਦ 'ਚ ਪਤਾ ਲੱਗਿਆ ਵੀ ਇਹ ਪਤਾ ਨਹੀਂ ਕੀ ਕਾਰਨ ਵੀ ਗੱਡੀ ਪਲਟੀ ਆ ਵੀ ਦੂਜਿਆਂ ਦੇ ਸੱਟਾਂ ਇਹਨਾਂ ਦੀ ਤਾਂ ਉੱਥੇ ਬੇਟੇ ਦੀ ਤਾਂ ਦਿੱਤੀ ਹੋ ਗਈ ਸੁਣ ਕੇ ਉਸ ਮੌਕੇ ਤਾਂ ਇਹ ਨਹੀਂ ਸੀ ਪਤਾ ਲੱਗਦਾ ਵੀ ਹੁਣ ਕੀ ਹੋਇਆ ਇਹ ਸਾਡੇ ਨਾਲ ਕੀ ਭਾਣਾ ਵਾਪਰ ਗਿਆ ਅਤੇ ਪੁੱਤ ਇਕੱਲਾ ਹੀ ਇਕੱਲਾ ਸੀਗਾ ਕੋਈ ਮਗਰ ਹੋਰ ਬੱਚਾ ਨਹੀਂ ਸੀ ਇਸੇ ਕਰਕੇ ਅਸੀਂ ਉਧਰਦੇ ਸੀਗੇ ਵੀ ਬੇਟਾ 3 ਸਾਲਾਂ ਬਾਅਦ ਹੀ ਕਹਿਣ ਲੱਗ ਗਏ ਸੀ ਤੂੰ ਮਿਲ ਜਾਣਗੇ ਪਰ ਉਹ ਆਪਦੇ ਪਿੰਡ ਮਜ਼ਬੂਰੀਆਂ ਦਾ ਕਰਕੇ ਮਾਂ ਪਿਓ ਤੋਂ ਦੂਰ ਹੀ ਰਿਹਾ ਆਪਣੀ ਕਮਾਈ 'ਚ ਹੀ ਲੱਗਿਆ ਰਿਹਾ ਉਹਦਾ ਕਰਜ਼ਾ ਲਾਉਣ 'ਚ ਆਪਣੇ ਕਾਰੋਬਾਰ ਵਧਾਉਣ 'ਚ ਪਰ ਉਹ ਵਾਪਸ ਨਹੀਂ ਆਇਆ ਜਾਣ ਦੀਆਂ ਟਿਕਟਾਂ ਲੈ ਲਈਆਂ ਮੇਰੇ ਪੋਤਰੇ ਆਉਣ ਦੀਆਂ ਨਹੀਂ ਲਈਆਂ ਮੁਖਤਿਆਰ ਸਿੰਘ ਜੀ ਮੁਖਤਿਆਰ ਸਿੰਘ ਜੀ ਬੜਾ ਇੱਕ ਭਾਣਾ ਵਰਤ ਗਿਆ ਕਹਿਰ ਟੁੱਟ ਗਿਆ ਜੀ ਕਿੱਦਾਂ ਤੁਸੀਂ ਤਾਂ ਮਿਲੇ ਹੋਵੋਗੇ ਬੱਚੇ ਨੂੰ ਖੜਾਇਆ ਮਿਲੇ ਜੀ ਵੇਖਿਆ ਜੀ ਬੜਾ ਇੰਟੈਲੀਜੈਂਟ ਬੱਚਾ ਸੀਗਾ ਅਤੇ ਉਹਨਾਂ ਦਿਨਾਂ ਵਿੱਚ ਕੋਈ ਆਈਲੈਟਸ ਕਰਕੇ ਬਾਹਰ ਨਹੀਂ ਜਾਂਦਾ ਜਿਹਨਾਂ ਦਾ ਨਚੇ ਗਿਆ ਅਤੇ ਹੁਣ ਐਤਕੀ ਉਹਨੇ ਆਉਣਾ ਸੀ ਬੜੀ ਖੁਸ਼ੀ ਸੀ ਪਰਿਵਾਰ ਨੂੰ ਵੀ ਆਊਗਾ ਮਕਾਨ ਬਣੀ ਜਾਂਦਾ ਪਰ ਦਿਲ ਦੀਆਂ ਦਿਲ 'ਚ ਰਹਿ ਗਿਆ ਪਰਿਵਾਰ 'ਤੇ ਬਹੁਤ ਵੱਡਾ ਭਾਣਾ ਵਾਪਰ ਗਿਆ ਜਿਹੜਾ ਨਾ ਭੁਲਾਇਆ ਜਾ ਸਕਣ ਵਾਲਾ ਕਿੱਦਾਂ ਹਾਦਸਾ ਕਿਵੇਂ ਵਾਪਰਿਆ ਹਾਦਸਾ ਜੀ ਗੱਡੀ ਨਵੀਂ ਲਈ ਸੀ ਉਹਨਾਂ ਨੇ ਇਹਨੇ ਲਈ ਹੈ ਜਾਂ ਇਹਦੇ ਦੋਸਤ ਮਿੱਤਰ ਨੇ ਉਹਦੇ 'ਤੇ ਫਿਰ ਤੁਰਦੇ ਸੀਗੇ ਓਵਰ ਸਪੀਡ ਹੋ ਗਈ ਕਿਵੇਂ ਸੁਣਿਆ ਬਸ ਜੰਪ ਕਰ ਗਈ ਹੋਰ ਵੀ ਸੀ ਗੱਡੀ ਦੇ ਵਿੱਚ ਨਾਲ ਸੀਗੇ ਉਹ ਸਾਰੇ ਠੀਕ ਆ ਇਕੱਲੇ ਦੀ ਮੌਤ ਆ ਗਈ ਪਤਾ ਨਹੀਂ ਕਾਰਨ ਕੀ ਬਣਿਆ ਇਹਦੇ ਬਾਰੇ ਨਹੀਂ ਕਿਹਾ ਜਾ ਸਕਦਾ ਇਹ ਤਾਂ ਉਹ ਹੀ ਦੱਸ ਸਕਦੇ ਜਦੋਂ ਜਾਣਗੇ ਇਹਨਾਂ ਨੇ ਜਾਣਾ 2-4 ਦਿਨਾਂ 'ਚ ਉੱਥੇ 2-4 ਦਿਨ ਲੱਗ ਜਾਣੇ ਪਾਸਪੋਰਟ ਮਸਾਂ ਬਣੇ ਆ ਅਤੇ ਵੀਜ਼ਾ ਲੈਣਾ ਵੀਜ਼ਾ ਲੈਣ ਤੋਂ ਉਪਰੰਤ ਇਹ ਜਾਣਗੇ ਬਾਹਰ ਵਿਚਾਰ ਨੂੰ ਸਾਰਾ ਪਤਾ ਲੱਗੂਗਾ ਪਰਿਵਾਰ ਬਹੁਤ ਨਾਇਸ ਆ ਲਾਇਕ ਬੰਦੇ ਆ ਮਿਹਨਤ ਕਰਕੇ ਆਪਦਾ ਗੁਜ਼ਾਰਾ ਕਰਨ ਵਾਲੇ ਆ ਸੰਸਕਾਰ ਵਗੈਰਾ ਨਹੀਂ ਸੰਸਕਾਰ ਨਹੀਂ ਹੋਇਆ ਹੋਰ ਪਰਿਵਾਰ 'ਚ ਕੌਣ ਕੌਣ ਹੋਇਆ ਜੀ ਇਹਨਾਂ ਦੇ ਪਰਿਵਾਰ 'ਚ ਇਹਨਾਂ ਦਾ ਭਾਈ ਆ ਉਹ ਤਾਂ ਨਾਲ ਇਹਨਾਂ ਦੇ ਇਹਦੇ ਭਤੀਜੇ ਆ ਪਰ ਇਹਨਾਂ ਦਾ ਇਕੱਲਾ ਲਟਕਾ ਸੀ ਜਿਹੜਾ ਸਰਗਵਾਸ ਹੋ ਗਿਆ ਉਹਦੇ ਗਾਂ 2 ਬੱਚੇ ਆ ਬੁੱਢੀ ਆ ਇੱਕ ਬੇਟਾ ਹਲੇ ਨਿਆਣੇ 8-9 ਸਾਲ ਦੇ ਆ ਅਸੀਂ ਤਾਂ ਵੇਖੇ ਨਹੀਂ ਗਏ ਹਲੇ ਆਉਣਾ ਸੀ ਤਾਂ ਹੀ ਵੇਖਣੇ ਸੀਗੇ ਆਏ ਨਹੀਂ ਜਦੋਂ ਆ ਕੇ ਮੁੜ ਗਏ ਇੱਕ ਵਾਰੀ ਇਹਨਾਂ ਦੀ ਨੂੰਹ ਆਈ ਸੀਗੀ ਉਹ ਆ ਕੇ ਵਾਪਸ ਚਲੀ ਗਈ ਆ ਹੁਣ ਮੁੰਡੇ ਨੇ ਆਉਣਾ ਸੀਗਾ ਅਸੀਂ ਤਾਂ ਹੁਣ ਵੇਖਣਾ ਸਾਡੇ ਭਾਰਾ ਹਲੇ ਬੱਚਾ ਛੋਟਾ ਹੀ ਦਿਸੀ ਜਾਂਦਾ ਸਾਨੂੰ ਤਾਂ 15 ਸਾਲ ਹੋ ਗਏ ਹਾਂ 15 ਸਾਲ ਹੋ ਗਏ ਇਹਨੂੰ ਹੁਣ ਕਿੰਨੀ ਉਮਰ ਸੀ ਹੁਣ ਇਸ ਵਕਤ 34-33-34 ਸਾਲ ਦੀ A1 ਮੀਡੀਆ ਲਈ ਮੋਗਾ ਤੋਂ ਬਿੱਟੂ ਪੂਰਵਾ ਦੀ ਖਾਸ ਰਿਪੋਰਟ।